ਚਵਾਰੇ 'ਚ ਤਾਂ, ਅਤੇ ਉਦੋਂ ਬਾਅਦ ਫਿਰ ਉਹ ਮਿਹਰੂ ਆਏ ਨੇ, ਫਿਰ ਖੇਤ ਲੈ ਗਏ ਉਹਨੂੰ ਜੀ, ਘਰੇ ਘਰੇ ਕਹਿੰਦੇ ਉਹਨੂੰ ਬੰਨਾਂਗੇ, ਚੱਲ ਬੰਨਾਂਗੇ ਖੇਤ, ਖੇਤ ਜਾ ਕੇ ਉਹਨੂੰ ਸਪਰੇਅ ਕਰਾਈ ਉਹਨਾਂ ਨੂੰ ਜੀ ਖੇਤ 'ਤੇ, ਫਿਰ ਉੱਥੇ ਜਾ ਕੇ ਜਿਹੜੀ ਬਾਥੂ ਵਾਲੀ ਸਪਰੇਅ ਕਰੀ ਉਹੀ ਸਪਰੇਅ ਪੀ ਗਿਆ ਖੇਤ ਜਾ ਕੇ ਜੀ। ਉਦੋਂ ਬਾਅਦ ਉਹ ਜਦੋਂ ਬੇਹੋਸ਼ ਜਿਹਾ ਹੋ ਗਿਆ, ਉਹ ਮੋਟਰਸਾਈਕਲ 'ਤੇ ਸਾਡੇ ਧਰਮਸਾਲ ਦੇ ਮੂਹਰੇ ਛੱਡ ਗਏ ਉਸਨੂੰ ਜੀ। ਹਾਂਜੀ, ਇੱਕ ਹਰਵਿੰਦਰ ਸਿੰਘ ਮੰਗੂ ਜੀ, ਇੱਕ ਨਿੰਮਾ ਜੀ, ਮੋਟਰਸਾਈਕਲ ਐਂ ਛੱਡ ਕੇ ਬਸ ਜੀ। ਹਾਂ, ਉਹ ਜਦੋਂ ਬੇਹੋਸ਼ ਜਿਹਾ ਹੋ ਗਿਆ ਸਾਡੇ, ਉਹਨਾਂ ਨੇ ਲਵੇ ਬੈਠੇ ਦੇ ਗੁਆਂਢੀ, ਉਹ ਦੱਸਿਆ ਵੀ ਕਹਿੰਦੇ ਬੂਟੇ ਨੂੰ ਕੀ ਹੋ ਗਿਆ, ਉਹ ਫਿਰ ਘਰੇ ਛੱਡ ਗਏ, ਘਰੇ ਜਾ ਕੇ ਉਹ ਮੰਜੇ 'ਚ ਲਟਕ ਗਏ ਜੀ। ਅਸੀਂ ਪੁੱਛਿਆ ਵੀ ਤੈਨੂੰ ਕੀ ਹੋ ਗਿਆ, ਕਹਿੰਦਾ ਮੈਂ ਤੁਹਾਡਾ ਕੰਮ ਕਰਨਾ ਤਾਂ ਕਰਤਾ, ਕਹਿੰਦਾ ਅਸੀਂ ਅਸੀਂ ਉਹਨੂੰ ਉਦੋਂ ਬਾਅਦ ਅਸੀਂ ਕੀ ਹੋਇਆ, ਗੱਡੀ ਵਰਤੇ ਗਏ ਜੀ, ਗੱਡੀ ਨੂੰ ਪੁੱਛਿਆ ਵੀ ਸਾਨੂੰ ਗੱਡੀ ਦਿਓ ਵੀ ਤੁਹਾਡੀ, ਉੱਥੇ ਬੈਠਾ ਸੀ ਹਰਵਿੰਦਰ ਸਿੰਘ ਮੰਗੂ ਜੀ, ਮੰਗੂ ਆਦਾ ਨੂੰ, ਜਦ ਗੱਡੀ ਨੂੰ ਕਿਹਾ ਕਹਿੰਦਾ ਵੀ ਇਹ ਤਾਂ ਮਰਦੇ ਨੇ, ਕਹਿੰਦਾ ਮਰਦੇ, ਕਹਿੰਦਾ ਢੇਡ ਦਾ ਹੀ ਕਰਦੇ ਨੇ, ਕਹਿੰਦਾ ਗੱਡੀ ਨੂੰ ਕੀ, ਕਹਿੰਦਾ ਮਰਦਾ ਲੈ ਜਾਣਾ, ਗੱਡੀ ਨੂੰ ਸਾਨੂੰ ਜਵਾਬ ਦਿੱਤਾ, ਸਾਡੀ ਬੁੜੀਆਂ ਨੇ ਪੁੱਛਿਆ ਇੱਦਾਂ ਬੋਲਣ ਨੇ, ਘਰੇ ਗਈਆਂ ਨੇ ਵੀ ਵੀ ਸਾਡੀ ਵੀ ਤੁਸੀਂ ਗੱਡੀ ਦਿਓ, ਅਸੀਂ ਕਿਹੜਾ ਤੁਹਾਡੇ ਨਾਲ ਵੀ ਬਹਿਸ ਕਰਦੇ ਹਾਂ, ਚਲੋ ਕੋਈ ਗੱਲ ਨਹੀਂ। ਉਦੋਂ ਬਾਅਦ ਅਸੀਂ ਫਿਰ ਉਹਨੂੰ ਲਹਿਰੇ ਲੈ ਕੇ ਚੱਕੇ ਜੀ, ਲਹਿਰੇ ਜੀ ਉਹਨੂੰ ਡਾਕਟਰ ਨੇ ਜਵਾਬ ਦਿੱਤਾ ਜੀ, ਫਿਰ ਅਤੇ ਉਹਨਾਂ ਨੇ ਸੰਗਰੂਰ ਦਾ ਪਰਚਾ ਕੱਟਤਾ ਜੀ, ਇੱਥੇ ਆ ਕੇ ਰਸਤੇ 'ਚ ਉਹਨਾਂ ਦੀ ਡੈਥ ਹੋ ਗਈ ਜੀ। ਅਤੇ ਜਿਹੜਾ ਖੁਦਕੁਸ਼ੀ ਹੋਈ ਹੈ, ਇਹਦੇ 'ਚ ਕੋਈ ਉਹਨਾਂ ਦਾ ਪਰਿਵਾਰ ਦਾ ਮੈਂਬਰ, ਕੋਈ ਆਂਢੀ ਗੁਆਂਢੀ ਫੋਕੀ ਸੁਲਾ ਵੀ ਨਹੀਂ ਮਾਰਨ ਆਇਆ ਘਰੇ ਵੀ ਇੱਕ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ, ਚਲੋ ਅਫਸੋਸ ਕਰਨ ਲਈ ਆ ਗਿਆ ਹੋਵੇ। ਇਹ ਜਿਹੜਾ ਜਾਤੀ ਤੌਰ 'ਤੇ ਵੰਡ ਬਖਰੇਮ ਹੈ, ਜਾਤੀ ਤੌਰ 'ਤੇ ਦਾਬਾ ਹੈ ਅਦਾਲਤਾਂ ਦੇ ਉੱਤੇ, ਇਹ ਗੱਲ ਉਸ ਨੂੰ ਉਜਾਗਰ ਕਰਦੀ ਹੈ ਵੀ ਕਿੰਨੇ ਹਾਦਸਾ ਹੋਇਆ, ਅਚਨਚੇਤ ਇੱਕੋ ਲਖਤ ਮੌਤ ਹੋਈ ਹੈ, ਉਹਨੂੰ ਜਲੀਲ ਕੀਤਾ ਗਿਆ। ਕੱਲ੍ਹ ਮੈਂ ਅਸੀਂ ਵੀ ਵਿਆਹ ਦੇ ਵਿੱਚ ਸ਼ਾਮਲ ਤੇ, ਉਹ ਮੁੰਡਾ 2 ਘੰਟੇ ਲੇਟ ਹੋਇਆ ਵਿਆਹ 'ਚੋਂ ਕੰਮ 'ਤੇ ਜਾਣ ਤੋਂ, ਨਿਰਮਲ ਸਿੰਘ ਦੇ ਘਰ ਵਾਲੀ ਘਰੇ ਆ ਕੇ ਉਹ ਕੁਛ ਬੋਲ ਕੇ ਗਈ ਹੈ ਉੱਚੀ ਉੱਚੀ, ਮੈਂ ਸਾਡਾ ਨਾਲ ਕੰਧ ਸਾਂਝੀ ਕੰਧ ਆ ਸਾਡੀ, ਉਹ ਤਾਂ ਸੁਣਦੀ ਤੀ। ਮੈਂ ਇਹਨੂੰ ਮੁੰਡੇ ਨੂੰ ਪੁੱਛਿਆ ਵੀ ਮੈਂ ਕੌਣ ਆ ਭਾਈ, ਐਂ ਬੋਲੀ ਜਾਂਦੀ ਹੈ ਇਹ, ਇਹ ਕਹਿੰਦਾ ਵੀ ਬੂਟੇ ਨੂੰ ਸਾਡਾ ਜਿਹਨੂੰ ਬੂਟਾ ਕਹਿੰਦੇ ਹਾਂ ਅਸੀਂ, ਗੁਰਪ੍ਰੀਤ ਸਿੰਘ, ਵੀ ਉਹਨੂੰ ਲੈਣ ਆਈ ਸੀ। ਉਦੋਂ ਬਾਅਦ ਉਹ ਘਰੇ ਲੈ ਗਏ, ਘਰੇ ਲਿਜਾ ਕੇ ਉਹਦੀ ਕੁੱਟਮਾਰ ਕੀਤੀ, ਕੁੱਟਮਾਰ ਕਰਕੇ ਉਹਨੂੰ ਕਹਿੰਦੇ ਵੀ ਤੈਨੂੰ ਹੁਣ ਘਰੇ ਨਹੀਂ ਜਾਣ ਦਿੰਦਾ, ਤੈਨੂੰ ਇੱਥੇ ਥੰਮ ਦੇਣਾ, ਬੰਨ ਕੇ ਰੱਖਿਆ ਕਰਾਂਗੇ ਰੱਸੇ ਨਾਲ, ਤੂੰ ਰੋਜ਼ ਲੇਟ ਆਉਣਾ ਹੈ। ਉਦੋਂ ਬਾਅਦ ਕੰਮ 'ਤੇ ਲੈ ਗਏ ਜੀ ਖੇਤ, ਸਪਰੇਅ ਕੀਤੀ ਉਹਨੇ, ਉਹਨੂੰ ਬੰਨਣ ਦੇ ਡਰ ਤੋਂ ਹੀ ਥੋੜ੍ਹਾ ਜਿਹਾ ਹੈਗਾ ਸੀ, ਉਹ ਭਗਤ ਟਾਈਪ ਕੋਈ ਇੰਨਾ ਹੇਰ ਫੇਰ ਵਾਲਾ ਬੰਦਾ ਨਹੀਂ ਸੀ, ਉਹਨੇ ਆਖਿਆ ਮੈਨੂੰ ਰਾਤ ਨੂੰ ਬੰਨਣਗੇ, ਹੁਣ ਮੈਂ ਕਿਵੇਂ ਮੂੰਹ ਦਿਖਾਊਂਗਾ। ਉੱਥੇ ਉਹਨਾਂ ਦੇ ਖੇਤ 'ਚ ਉਹ ਸਪਰੇਅ ਪੀ ਗਿਆ, ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਸਪਰੇਅ ਪੀ ਗਿਆ, ਕੋਈ ਛੱਡਣ ਨਹੀਂ ਆਇਆ, ਉਹਨੂੰ ਮਹੱਲੇ 'ਚ ਲਾ ਗਏ ਮੋਟਰਸਾਈਕਲ 'ਤੇ, ਲਾ ਕੇ ਉਹ ਡਿੱਗਦਾ ਪੈਂਦਾ ਘਰੇ ਗਿਆ, ਘਰੇ ਜਾ ਕੇ ਉਦੋਂ ਟਾਈਮ ਲੰਘ ਚੁੱਕਿਆ ਸੀ, ਅਸਰ ਕਰ ਚੁੱਕੀ ਦਵਾਈ, ਉਦੋਂ ਬਾਅਦ ਫਿਰ ਚੱਕ ਕੇ ਉਹਨੂੰ ਹਸਪਤਾਲ 'ਚ ਲੈ ਕੇ ਗਏ ਜੀ, ਅਤੇ ਉਹਦੀ ਮੌਤ ਹੋ ਗਈ। ਜ਼ਰੂਰ ਵੇਖੇ ਇੱਕ ਦਲਿਤ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਗੁਰਪ੍ਰੀਤ ਸਿੰਘ ਉਰਫ ਬੁੱਟਾ ਉਰਫ ਜੰਗੀਰ ਸਿੰਘ, ਇਹ ਕਿਸੇ ਜ਼ਿਮੀਦਾਰ ਨਾਲ ਇਸਦੇ ਭਰਾ ਦੀ ਸਟੇਟਮੈਂਟ ਮੁਤਾਬਕ ਕਿਰਪਾਲ ਸਿੰਘ ਨਾਲ ਨੌਕਰ ਲੱਗਿਆ ਸੀ ਇੱਕ ਸਾਲ, ਉਹਨਾਂ ਨੇ ਕੋਈ ਉੱਥੇ ਇਹਨਾਂ ਦੀ ਆਪਸੀ ਤਕਰਾਰਬਾਜ਼ੀ ਹੋਈ ਹੈ, ਜਿਸ ਕਰਕੇ ਇਹਨੇ ਡਰਦੇ ਮਨੇ ਸਪਰੇਅ ਪੀ ਲਈ ਹੈ, ਹੁਣ ਇਹ ਸਲਾਹ ਮਸ਼ਵਰਾ ਕਰਕੇ ਆਪਦਾ ਬਿਆਨ ਸਟੇਟਮੈਂਟ ਲਿਖਾ ਰਹੇ ਨੇ, ਜੋ ਵੀ ਬਣਦੀ ਹੈ ਕਾਰਵਾਈ ਕਰਦੇ। ਕਿੰਨੇ ਬੰਦਾ ਖਿਲਾਫ਼ ਮਾਮਲਾ ਦਰਜ ਕੀਤਾ? ਜਿਸ ਤਰ੍ਹਾਂ ਵੀ ਇਹਨਾਂ ਨੇ ਹੁਣ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਹੀ ਸਟੇਟਮੈਂਟ ਕਰੀ ਹੈ, 3 ਬਾਈ ਨੇਮ ਨੇ ਅਤੇ 1 ਅਨੋਨ ਪਰਸਨ ਰੱਖਿਆ ਗਿਆ, ਕੁੱਲ 4 ਬੰਦੇ ਬਣ ਗਏ। ਇਹ ਜਿਹੜੀ ਸਾਰੀ ਘਟਨਾ, ਇਹ ਗੁਰਪ੍ਰੀਤ ਨਾਂ ਦਾ ਮੁੰਡਾ ਜਿਹੜਾ ਜ਼ਿਮੀਦਾਰਾਂ ਦੇ ਨਾਲ ਕਾਫੀ ਸਮੇਂ ਤੋਂ ਰਲਿਆ ਹੋਇਆ ਸੀ ਔਰ ਬਹੁਤ ਘੱਟ ਤਨਖਾਹ ਦੇ ਉੱਤੇ ਉਹਨੂੰ ਜਿਹੜਾ ਇਹ ਕੰਮ ਕਰਵਾਇਆ ਜਾਂਦਾ ਸੀ, ਇਸ ਦਿਨ ਉਹ ਆਪਦੇ ਕੰਮ ਵਾਸਤੇ ਵਿਆਹ ਦੇ ਵਿੱਚ ਪਿੰਡ ਦੇ ਵਿੱਚ ਜਿਹੜਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਲੇਟ ਹੋ ਗਿਆ ਕੰਮ 'ਤੇ ਜਾਣ ਤੋਂ, ਸਿਰਫ ਇਸ ਗੱਲ ਤੋਂ ਜਿਹੜਾ ਉਸ ਜ਼ਿਮੀਦਾਰਾਂ ਦੇ ਪਰਿਵਾਰ ਨੇ ਉਹਨੂੰ ਪਹਿਲਾਂ ਉੱਥੇ ਘਰ ਦੇ ਵਿੱਚ ਜਿਹੜਾ ਉਸ ਨਿੰਮਾ ਉਹਦੀ ਪਤਨੀ ਅਤੇ ਉਹਦੇ ਪਿਓ ਨੇ ਰਲ ਕੇ ਜਿਹੜਾ ਕੁੱਟਮਾਰ ਕੀਤੀ, ਇੱਕ ਹੋਰ ਵਿਅਕਤੀ ਜਿਹੜਾ ਉਹਨਾਂ ਦੇ ਨਾਲ ਸ਼ਾਮਿਲ ਸੀ, ਉਹ ਤੋਂ ਬਾਅਦ ਕੁੱਟਮਾਰ ਕਰਕੇ ਉਹਨੂੰ ਜਿਹੜਾ ਖੇਤ ਦੇ ਵਿੱਚ ਉਹਨੂੰ ਕੰਮ ਕਰਾਉਣ ਲੈ ਕੇ ਗਏ ਨੇ ਅਤੇ ਉੱਥੇ ਜਿਹੜਾ ਬੰਨਣ ਦੀਆਂ ਧਮਕੀਆਂ ਦਿੱਤੀਆਂ, ਉਹਨੂੰ ਜਲੀਲ ਕੀਤਾ, ਜਿਹਦੇ ਤੋਂ ਬਾਅਦ ਉਹ ਜਿਹੜਾ ਸ਼ਰਮ ਦਾ ਮਾਰਿਆ ਜਿਹੜਾ ਦਵਾਈ ਪੀ ਕੇ ਆਤਮ ਹੱਤਿਆ ਜਿਹੜੀ ਕਰ ਗਿਆ। ਆਪਾਂ ਹੈ ਨਾ ਅੱਗੇ ਦੇ ਜੀ।